सरकार मोड़ सके। संगरूर के भवानीगढ़ क्षेत्र में नगर कौंसिल के सफाई कर्मचारी व क्लरिकल स्टाफ का गुस्सा थमने का नाम नहीं ले रहा है, जिसमें क्लरिकल स्टाफ सफाई कर्मचारियों ने सरकार के खिलाफ दूसरे दिन भी गुस्सा निकालते हुए सफाई कर्मचारियों को पक्का करने व ठेकेदारी सिस्टम के खिलाफ रोष प्रदर्शन किया और चेतावनी दी कि अगर उनकी मांगे सरकार ने ना मानी तो आने वाले दिनों में संघर्ष को और तेज किया जाएगा। सरकार के खिलाफ कर्मचारियों का रोष अपनी मांगों को लेकर हर दिन बढ़ता हुआ दिखाई देता है, जिसमें नगर कौंसिल के सफाई कर्मचारी और क्लेरिकल स्टाफ के लोगों ने पंजाब सरकार के खिलाफ जमकर नारेबाजी की, जिसमें मुख्य रूप से सरकार के खिलाफ रोष व्यक्त करते हुए कर्मचारियों की मुख्य मांग है कि ठेकेदारी सिस्टम को बंद किया जाए और कर्मचारियों को समय से प्रमोशन नहीं दी जा रही, जिसके चलते हर किसी कर्मचारी में रोष है। सबसे हॉट एक्सक्लूसिव डिजाइन फेदर सॉफ्टनेस ਸਾਡੀ ਅਕਸਰ ਕਮੇਟੀ ਦੇ ਸੱਦੇ ਤੇ ਹਾਲ ਪੰਜਾਬ ਦੇ ਵਿੱਚ ਹੈ ਜਿਹੜੀ ਦੋ ਰੋਜ਼ਾ ਘੜਾ ਭੰਨ ਰੈਲੀ ਆਈ ਜਿਹੜੀ ਅੱਜ ਸਮਾਪਤ ਹੋ ਚੁੱਕੀ ਹੈ। ਇਸ ਤੋਂ ਬਾਅਦ 19 ਤੋਂ ਲੈ ਕੇ 23 ਤੱਕ ਅਰਥੀ ਫੂਕ ਮੁਜ਼ਾਹਰੇ ਕੱਢੇ ਜਾਣਗੇ। ਕੀ ਮੰਗਾਂ ਕਿਹਦੇ ਤੁਹਾਡੇ? ਮੰਗਾਂ ਸਾਡੀਆਂ, ਇੱਕ ਤਾਂ ਕੱਚੇ ਕੰਮਾਂ ਨੂੰ ਪੱਕਾ ਕਰਨ ਵਾਲੀ ਗੱਲ ਹੈ, ਠੇਕੇਦਾਰੀ ਸਿਸਟਮ ਖਤਮ ਕਰਕੇ ਉਹਨਾਂ ਨੂੰ ਰੈਗੂਲਰ ਜਿਹੜਾ ਕੀਤਾ ਜਾਵੇ, ਇੱਕ ਤਨਖਾਹਾਂ ਜਿਹੜੀਆਂ ਹੈਗੀਆਂ ਉਹ ਸਮੇਂ ਸਿਰ ਦਿੱਤੀਆਂ ਜਾਣ ਜਾਂ ਫਿਰ ਸਿੱਧੀਆਂ ਖਜ਼ਾਨੇ ਦੇ ਵਿੱਚੋਂ ਦਿੱਤੀਆਂ ਜਾਣ ਪੰਜਾਬ ਸਰਕਾਰ ਦੇ। ਅਗਲਾ ਕੀ ਹੈ ਤੁਹਾਡੀ ਰਣਨੀਤੀ ਫਿਰ? ਅਗਲੀ ਰਣਨੀਤੀ ਸਾਡੀ 19 ਤੋਂ ਲੈ ਕੇ 23 ਤੱਕ ਅਰਥੀ ਫੂਕ ਮੁਜ਼ਾਹਰੇ। ਇਹ ਕੱਚੇ ਮੁਲਾਜ਼ਮ ਪੱਕੇ ਕਰਨ ਵਾਸਤੇ ਤਨਖਾਹਾਂ ਨੂੰ ਸਮੇਂ ਸਿਰ ਨਹੀਂ ਮਿਲਦੀਆਂ, ਜਿਹੜੇ ਮੁਲਾਜ਼ਮ ਨੇ ਪੱਕੇ ਕੱਚੇ ਉਹਨਾਂ ਨੂੰ ਸਮੇਂ ਸਿਰ ਤਨਖਾਹ ਨਹੀਂ ਮਿਲਦੀ ਹੈਗੀ, ਤੇ ਨਾਲੇ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਅਗਲਾ ਕੀ? 19 ਤੋਂ ਲੈ ਕੇ 23 ਤੱਕ ਸਾਡਾ ਅਰਥੀ ਫੂਕ ਮੁਜ਼ਾਹਰਾ ਹੈਗਾ ਜੀ। ਕਿਹੜੀ ਜਗ੍ਹਾ ਜੀ? ਤੇ ਭਵਾਨੀਗੜ੍ਹ। ਭਵਾਨੀਗੜ੍ਹ ਮੰਗਾਈ ਸਾਡੇ ਸੀਵਰਮੈਨ ਦੀ ਮੰਗਾਈ ਉਹ ਨਹੀਂ ਰੱਖੇ ਹੈਗੇ, ਉਹ ਰੱਖਣੇ ਨੇਗੇ। ਕੱਚੇ ਮੁਲਾਜ਼ਮ ਪੱਕੇ ਕਰਨੇ ਨੇ, ਠੇਕੇਦਾਰੀ ਸਿਸਟਮ ਬੰਦ।